व्यक्ति जिन्ना मर्जी लाचार है लेकिन परमात्मा की लीला उन्नी अपरंपार है। जदों परमात्मा किसी की मदद करन ते आ जावे तो हजारों हाथ मदद करने लई आ जाते हैं। गुड मॉर्निंग, स्वागत अभिनंदन, सत श्री अकाल। मैं आचार्य पी खुराना तुहाडे खास प्रोग्राम आदर राशिफल च तुहाडा बहुत बहुत स्वागत करदा हां। अज है 26 जनवरी गणतंत्र दिवस दियां सब तो पहले बहुत बहुत वधाइयां। भाग्य का प्रचारक की लैके आया, अज 26 जनवरी है, 26 जनवरी का महा उपाय दस रहे हैं। तिरंगा झंडे के तीन रंग होते ने, चमत्कार देखो, लाल हरा ते सफेद। चांदी दी डिब्बी विच तीन हकीक लाल हरे ते सफेद रखो। हकीक अगर ना मिलन लाल विच हल्दी ते चावल रख लो, सफेद कपड़े विच लपेट के घर दे दक्षिणेश्वर रख देवो, तुहाडे घर दा कलेश समाप्त होवेगा ते भाईचारा वधेगा। जान सूत्र दसांगे कि छोटे बच्चे अगर बहुत जिद करते ने ते अज 26 जनवरी दे खास उपाय क्या करिए। नंबर 2, किवें जाइए परदेश, इंतजार करो खास उपाय दा। नंबर 3, आज दे भविष्यफल च दसांगे लकी कलर, लकी नंबर, खास उपाय, सावधानी ते समस्या दा समाधान की है। ईमेल दे जवाब देवांगे, एक मैजिक नंबर दसांगे जो तुहाडी हर मनोकामना पूर्ण करेगा, ते प्रोग्राम दे आखिर दसांगे जिन्हां दा अज जन्मदिन है आने वाला साल की कहिंदा है, ते अज जन्मदिन दा उपाय खास क्या करिए कि आने वाला साल भाग्य भरिया होवे। मेषनी की एरिस, जीवन विच उन्नति दे अवसर प्राप्त होणगे। अपने बॉस, अपने सह कर्मचारियों की चुगली निंदा बिल्कुल नहीं करनी, अपने आत्मविश्वास विच कभी बिल्कुल नहीं आन देनी, दूजियां ते निर्भर रह के कोई भी काम नहीं करना, आत्मनिर्भर बनो। उपाय की जी, तुलसी का पत्ता अज प्रातः काल करो, दिखलो पहले मुंह में रखो, लकी कलर इज फिरोजी, लकी नंबर इज 6। वृष सिंह टॉरस, अज कई प्रकार की गतिविधियां विच तुसीं बिजी होवोगे, किसी धार्मिक संस्था नाल जुड़े रहो, प्रॉपर्टी तो जुड़े काम तुहाडे पूर्ण होणगे। अज परिवार विच बाहरी लोगों की दखल अंदाजी परेशान कर सकती है। अज दा उपाय है जी, पानी का दान करो, लकी कलर ब्राउन, लकी नंबर 18। मिथुन दिन की जयम लाई, अज उम्मीद तो ज्यादा लाभ दे योग बनने ने, अनुभवी लोगों का मशवरा जरूर लेना है, माता पिता गुरु तो ले व्यक्ति होन, अमल करो, लाभ होगा। अज परिवारिक जिम्मेवारियां वधनगियां, करियर की चिंता के कारण लक्ष्य विच बदलाव दे योग बन सकते ने। उपाय की है जी, सरसों के तेल का दीपक धर्म स्थान से जलाओ, लकी कलर इस पर्पल, लकी नंबर इस 5। कर्क कैंसर, आज दिनचर्या विच थोड़ा जा उतार चढ़ाव हो सकता है, थोड़ा खट्टा थोड़ा मीठा, अपनिया भावनावां नूं दूजे दे अगे प्रकट बिल्कुल नहीं करना, अपने फैसले ते डटे रहो, किसी प्रकार का बदलाव नहीं करना। अज कर दी डेकोरेशन लई सजाण लई तुहाडा ध्यान जावेगा, कल्टन कारपेट तुसीं कुछ खरीद सकदे हो। उपाय, एक चम्मच गंगा जल पा के स्नान करो, लकी कलर इस मैरून, लकी नंबर इस 28। सिंह यानी कि लियो, अज तुहाडी मेहनत दे नाल नाल कंसंट्रेशन वधेगी, अज जीवन दा आनंद प्राप्त करोगे, अज तुहाडी इच्छावां पूरियां होण दे योग बनदे ने, समाजिक ते राजनीतिक गतिविधियां विच ध्यान तुहाडा जा सकदा है। पिपल ते मिठा जल चढ़ाओ, लकी कलर इस ग्रे, लकी नंबर इस 14। कन्या यानी कि वर्गो, अज नौकरी विच बदलाव दे कई अवसर प्राप्त होणगे, प्रभावशाली लोगों नाल मदद दे नाल रुके हुए काम बणनगे, लेकिन अज पेट खराब हो सकता है जिहदे कारण थकान हो सकती है, कोई भी काम अधूरा ना छड्डो। अज दा उपाय की जी, जरूरतमंद व्यक्तियों नूं इच्छा अनुसार दक्षिणा देवो, लकी कलर इज ग्रीन, लकी नंबर इज 9। मैं आचार्य पी खुराना और तुसी वेख रहे हो अपना खास प्रोग्राम अज दा राशिफल। बाकी राशियां दे कैसा रहेगा दिन चर्चा जारी रहेगी, हुण गल करदे हां ईमेल दी। अंबाला तों कार्तिक महाजन पूछते ने कि दो वार रिश्ते आए लेकिन मैं लड़की पसंद नहीं आई, मेरी शादी योग कदों बनेगा। जन्म तिथि इन्हों की है 11/8/1995, 1:20 बाद दोपहर। कार्तिक महाजन जी सुनो,
ਤੁਹਾਡੀ ਆਪਣੀ ਵਿਰਚਿਕ ਲਗਨ ਦੀ ਕੁੰਡਲੀ ਹੈ। ਲਗਨੇਸ਼ ਮੰਗਲ ਕਰਮ ਸਥਾਨ ਤੇ ਕਰਕ ਰਾਸ਼ੀ ਤੇ ਬੈਠਾ ਹੈ, ਮਤਲਬ ਕਿ ਪਾਣੀ ਦੀ ਰਾਸ਼ੀ ਤੇ ਇੱਕ ਜਲ ਗੁਰੂ ਗਗਨੀ ਤੱਤਵ ਹੈ। ਇਹਦੇ ਨਾਲ ਸੂਰਿਆ ਬੁੱਧ ਬੈਠੇ ਨੇ। ਲੜਕੀ ਪਸੰਦ ਆ ਹੀ ਨਹੀਂ ਸਕਦੀ ਕਿਉਂਕਿ ਜਿੰਨੇ ਗ੍ਰਹਿ ਦੇ ਮਾਲਿਕ ਨੇ ਇਹ ਸਾਰੇ ਆਪਣੇ ਆਪ ਦੇ ਵਿਰੁੱਧ ਨੇ। ਮੀਨ ਮੇਸ਼ ਨੁਕਸ ਦੋਸ਼ ਤੇ ਤੁਸੀਂ ਮਾਹਿਰ ਹੋ ਗਏ, ਤੁਹਾਨੂੰ ਜੋ ਵੀ ਦੁਨੀਆਂ ਨੂੰ ਲੜਕੀ ਪਸੰਦ ਆ ਜਾਣੀ ਹੈ, ਮਾਤਾ ਪਿਤਾ ਨੂੰ ਆ ਜਾਣੀ ਹੈ, ਲੇਕਿਨ ਤੁਹਾਨੂੰ ਨਹੀਂ ਪਸੰਦ ਆਣੀ। ਸ਼ਨੀ ਕੇਤੂ ਦੀ ਜੁੱਤੀ 12ਵੇਂ ਭਾਵ ਚ ਅਸ਼ੁਭ ਹੈ, ਕੁੰਡਲੀ ਵਿੱਚ ਤੁਹਾਡੇ ਮਹਾਪਾਤਕ ਦੋਸ਼ ਹੈ। ਤੁਹਾਡੀ ਕੁੰਡਲੀ ਵਿੱਚ ਪਤੀ ਸੁੱਖ ਨਹੀਂ ਹੈ, ਜਲਦੀ ਸ਼ਾਦੀ ਹੋ ਗਈ ਤੇ ਤਲਾਕ ਦੇ ਯੋਗ ਬਣ ਜਾਂਦੇ। ਅਪ ਟੂ ਮੇ 2023 ਤੋਂ ਬਾਅਦ ਸ਼ਾਦੀ ਦਾ ਯੋਗ ਬਣਦਾ ਹੈ ਔਰ ਕੁੰਡਲੀ ਦਾ ਮਿਲਾਨ ਕਰ ਲੈਣਾ ਹੈ। ਕੁੰਡਲੀ ਦਾ ਮਿਲਾਨ ਕਰ ਲੈਣਾ ਤੇ ਉਪਾਏ ਕੀ ਕਰਨਾ ਹੈ? ਲਾਲ ਕੱਪੜੇ ਵਿੱਚ 1.25 ਕਿਲੋ ਚਨਾ, ਗੁੜ ਮਿਕਸ ਕਰਕੇ, 9 ਮੁਸ਼ਕਪੂਰ, 9 ਲੌਂਗ, 9 ਮਿੱਠਾ ਪਾਨ, ਲਾਲ ਰੰਗ ਹਕੀਕ ਬਣ ਕੇ ਜਲ ਪ੍ਰਵਾਹ ਕਰੋ। 9 ਮੰਗਲਵਾਰ ਉਪਾਏ ਕਰਨਾ ਹੈ ਤੇ ਤੁਹਾਨੂੰ ਪਤਨੀ ਸੁੱਖ ਦੀ ਪ੍ਰਾਪਤੀ ਹੋਵੇਗੀ। ਬੈਸਟ ਆਫ ਲੱਕ। ਤੁਹਾਡੇ ਮਨ ਵਿੱਚ ਵੀ ਕੋਈ ਵਿਚਾਰ, ਕੋਈ ਪ੍ਰਸ਼ਨ ਕਰੀਅਰ ਨੂੰ ਲੈ ਕੇ, ਸੰਤਾਨ ਨੂੰ ਲੈ ਕੇ, ਵਾਸਤੂ ਸ਼ਾਸਤਰ ਨੂੰ ਲੈ ਕੇ, ਜਾਂ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ, ਕੋਈ ਵੀ ਤੁਹਾਡੇ ਮਨ 'ਚ ਜਗਿਆਸਾ ਹੋਵੇ, ਜੋਤਿਸ਼ ਤੋਂ ਅੰਗ ਜੋਤਿਸ਼ ਤੋਂ ਲੈ ਕੇ ਆਪਣਾ ਨਾਮ, ਆਪਣਾ ਡੇਟ ਆਫ ਬਰਥ ਭੇਜੋ, ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ। ਬਾਕੀ ਰਾਸ਼ੀਆਂ ਦਾ ਕੈਸਾ ਰਹੇਗਾ ਵੀ ਸਵਾਲ, ਚਰਚਾ ਜਾਰੀ ਰਹੇਗੀ। ਲੇਕਿਨ ਤੁਲਾ ਰਾਸ਼ੀ ਤੋਂ ਪਹਿਲੇ ਤੁਹਾਨੂੰ 4 ਗੱਲਾਂ ਦੱਸ ਦਈਏ, ਪ੍ਰੋਗਰਾਮ ਨਾਲ ਜੁੜੇ ਰਹਿਣਾ, ਇਹਨਾਂ 4 ਗੱਲਾਂ ਦਾ ਇੰਤਜ਼ਾਰ ਕਰੋ। ਪਹਿਲੀ ਗੱਲ, ਛੋਟੇ ਬੱਚੇ ਅਕਸਰ ਜ਼ਿੱਦ ਕਰਦੇ ਨੇ, ਉਪਾਏ ਕਿਆ ਕਰੀਏ, ਗਿਆਨ ਸੂਤਰ ਦੱਸਾਂਗੇ। ਕਿਵੇਂ ਜਾਈਏ ਪਰਦੇਸ, ਇਹ ਖਾਸ ਉਪਾਅ ਦੱਸਾਂਗੇ। ਮੈਜਿਕ ਨੰਬਰ ਤੁਹਾਡੀ ਉਜਨਾ ਸਮਾਪਤ ਕਰੇਗਾ ਤੇ ਜਨਮ ਦਿਨ ਦਾ ਉਪਾਅ ਦੱਸਾਂਗੇ ਕਿ ਆਉਣ ਵਾਲਾ ਸਾਲ ਪਾ ਕੇ ਪਰੇ ਰਵੇ। ਹੁਣ ਗੱਲ ਕਰਦੇ ਹਾਂ ਬਾਕੀ ਰਾਸ਼ੀ ਬਾਰੇ। ਤੁਲਾ ਯਾਨੀ ਕਿ ਲਿਬਰਾ, ਅੱਜ ਬਹੁਤ ਵੱਡੇ ਲਕਸ਼ ਦੀ ਪ੍ਰਾਪਤੀ ਦੇ ਬਿਲਕੁਲ ਤੁਸੀਂ ਨੇੜੇ ਨੇੜੇ ਚਲਾ ਜਾਣਾ ਹੈ। ਵਿਵਾਹਿਕ ਜੀਵਨ ਚ ਖੁਸ਼ੀਆਂ ਆਉਣਗੀਆਂ। ਕਿਸੇ ਵੀ ਕੰਮ ਵਿੱਚ ਆਪਣੀ ਸ਼ਮਤਾ ਅਨੁਸਾਰ ਹੀ ਪ੍ਰਯਾਸ ਕਰੋ, ਜ਼ਿਆਦਾ ਬੋਝ ਨਹੀਂ ਪਾਉਣਾ। ਕੋਈ ਵੀ ਫੈਸਲਾ ਦੂਜਿਆਂ ਦੀ ਸਲਾਹ ਨਾਲ ਨਹੀਂ, ਆਪਣੇ ਆਪ ਕਰਨਾ ਹੈ। ਸੁਣੋ ਸਭ ਕੀ, ਗੁਰੂ ਮਨ ਕੀ। ਉਪਾਅ ਕੀ ਹੈ ਜੀ? ਧਰਮ ਸਥਾਨ ਤੇ ਜਾ ਕੇ ਜ਼ਰੂਰਤਮੰਦ ਵਿਅਕਤੀਆਂ ਨੂੰ ਖਾਣਾ ਖਿਲਾ ਦਿਓ। ਲੱਕੀ ਗੱਲ ਯੈਲੋ, ਲੱਕੀ ਨੰਬਰ 3। ਰਿਚਿਕ ਇਨ ਸਕਾਰਪੀਓ, ਅੱਜ ਤੁਹਾਡੇ ਪਰਿਵਾਰ ਵਿੱਚ ਤਣਾਅ ਦੀ ਸਥਿਤੀ ਬਣ ਸਕਦੀ ਹੈ। ਨੌਕਰੀ ਵਿੱਚ ਸਥਾਨ ਪਰਿਵਰਤਨ ਦਾ ਯੋਗ ਬਣ ਸਕਦਾ ਹੈ। ਸੰਤਾਨ ਸੰਬੰਧੀ ਕੋਈ ਸ਼ੁਭ ਸਮਾਚਾਰ ਪ੍ਰਾਪਤ ਹੋ ਸਕਦਾ ਹੈ। ਯੋਗਾ ਮੈਡੀਟੇਸ਼ਨ ਵੱਲ ਧਿਆਨ ਦੇਵੋ, ਸਿਹਤ ਤੰਦਰੁਸਤ ਰਹੇਗੀ। ਦੁੱਧ ਕਿਸੇ ਬ੍ਰਾਹਮਣ ਵਿਅਕਤੀ ਨੂੰ ਦੇ ਦੇਵੋ, ਰੈੱਡ ਕਲਰ ਬੜਾ ਸ਼ੁਭ ਹੈ। ਲੱਕੀ ਨੰਬਰ 70। ਤਨੂ ਸੈਜਰੀਅਸ, ਅੱਜ ਕਾਰੋਬਾਰ ਵਿੱਚ ਕੋਈ ਬਹੁਤ ਵੱਡਾ ਐਗਰੀਮੈਂਟ ਹੋਣ ਦੇ ਯੋਗ ਨੇ, ਲੇਕਿਨ ਸਾਈਨ ਕਰਨ ਤੋਂ ਪਹਿਲੇ ਦੇਖ ਲਓ, ਪੜ੍ਹ ਲਓ। ਅੱਜ ਤੁਹਾਡਾ ਮਨੋਬਲ, ਤੁਹਾਡਾ ਆਤਮ ਵਿਸ਼ਵਾਸ ਵਧੇਗਾ। ਪਰਿਵਾਰ ਵਿੱਚ ਸੁੱਖ ਸੁਵਿਧਾਵਾਂ 'ਚ ਖਰਚਾ ਹੋਏਗਾ। ਆਪਣੇ ਟੈਕਸ ਤੋਂ ਜੁੜੇ ਕੰਮਾਂ 'ਚ ਅਣਦੇਖੀ ਨਹੀਂ ਕਰਨੀ। ਚਾਰਟਰਡ ਅਕਾਊਂਟੈਂਟ ਦਾ ਮਸ਼ਵਰਾ ਲਵੋ ਤੇ ਅੱਜ ਦਾ ਉਪਾਅ ਕੀ ਹੈ ਜੀ? ਇੱਕ ਕਾਗਜ਼ ਲੈ ਕੇ ਉਹਦੇ ਲਿਖੋ ਵਿਜੇ ਸ਼੍ਰੀ ਭਵ, ਆਪਣੇ ਕੋਲ ਰੱਖੋ। ਦੇਖੋ ਸਾਰਾ ਦਿਨ ਕਿੰਨਾ ਤੁਹਾਨੂੰ ਲਾਭ ਹੋਵੇਗਾ। ਲੱਕੀ ਕਲਰ ਗ੍ਰੇ, ਲੱਕੀ ਨੰਬਰ 22। ਮਕਰ ਇਨ ਕੈਪਰੀਕੋਰਨ, ਅੱਜ ਜੀਵਨ ਵਿੱਚ ਨਵੇਂ ਪ੍ਰੇਮ ਸੰਬੰਧ ਦੇ ਯੋਗ ਬਣਦੇ ਨੇ। 28 ਅਕਸ਼ਰ ਪ੍ਰੇਮ ਕੇ ਬੜੇ ਤੋਂ ਪੰਡਿਤ ਹੋਏ। ਜ਼ਿਆਦਾ ਓਇਲੀ ਜਾਂ ਫਾਸਟ ਫੂਡ ਤੋਂ ਪਰਹੇਜ਼ ਰੱਖਣਾ ਹੈ, ਸਿਹਤ ਲਈ ਪਰੇਸ਼ਾਨੀ ਦਾ ਕਾਰਨ ਬਣ ਸਕਦੇ ਨੇ। ਅੱਜ ਕੋਈ ਖਾਸ ਰੁਕਿਆ ਹੋਇਆ ਕੰਮ ਪੂਰਨ ਹੋਏਗਾ ਕਿਸੇ ਨਜ਼ਦੀਕੀ ਵਿਅਕਤੀ ਨਾਲ, ਬਿਨਾਂ ਕਿਸੇ ਕਾਰਨ ਤੇ ਤੂੰ ਮੈਂ ਵਿਵਾਦ ਹੋ ਸਕਦਾ ਹੈ, ਅਵਾਇਡ ਕਰੋ। ਅੱਜ ਦਾ ਉਪਾਅ ਕੀ ਹੈ ਜੀ? ਅਸ਼ਟਗੰਧ ਕੇਲੇ ਦੇ ਪੇੜ ਤੇ ਅਰਪਿਤ ਕਰੋ, ਮਾਰਕੀਟ ਚੋਂ ਮਿਲ ਜਾਏਗੀ ਤੁਹਾਨੂੰ। ਲੱਕੀ ਕਲਰ ਪਿੰਕ, ਲੱਕੀ ਨੰਬਰ 4। ਕੁੰਭ ਯਾਨੀ ਐਕੁਆਰਸ, ਅੱਜ ਤੁਹਾਡਾ ਸਾਰਾ ਦਿਨ ਆਪਣੇ ਪੂਰਾ ਆਤਮ ਵਿਸ਼ਵਾਸ ਨਾਲ ਬਣਿਆ ਰਹੇਗਾ। ਕਾਰੋਬਾਰ ਦੇ ਸਥਾਨ ਤੇ ਲਾਭ ਦੇ ਯੋਗ ਬਣਦੇ ਨੇ। ਵਿਵਾਹਿਕ ਜੀਵਨ 'ਚ ਕੁਛ ਨਯਾਪਨ ਆ ਸਕਦਾ ਹੈ। ਕੈਂਡਲ ਲਾਈਟ ਡਿਨਰ ਕਰੋ ਆਪਣੇ ਜੀਵਨ ਸਾਥੀ ਨਾਲ। ਬਾਅਦ ਦੁਪਹਿਰ ਆਪਣੀ ਮਾਨ ਮਰਿਆਦਾ ਦਾ ਖਾਸ ਧਿਆਨ ਰੱਖਣਾ ਹੈ।
ਆਇਦਾ ਪਾਈ ਕੇ ਜੀ ਦੋ ਲੌਂਗ ਲੈ ਕੇ ਆਪਣੇ ਕੋਲ ਰੱਖੋ, ਸ਼ਾਮ ਵੇਲੇ ਧਰਮ ਸਥਾਨ ਤੇ ਅਰਪਿਤ ਕਰ ਦੇਵੋ। ਲੱਕੀ ਕਲਰ ਇਜ਼ ਵਾਈਟ, ਲੱਕੀ ਨੰਬਰ ਇਜ਼ 26। ਮੀਨ ਯਾਨੀ ਪਾਈਸਿਸ। ਅੱਜ ਕਿਸੇ ਵੀ ਕੰਮ ਵਿੱਚ ਤੁਸੀਂ ਲਾਪਰਵਾਹੀ ਨਹੀਂ ਵਰਤਣੀ, ਅਨਿਥਾ ਨੁਕਸਾਨ ਹੋ ਸਕਦਾ ਹੈ। ਉਧਾਰ ਸਮੇਂ ਤੇ ਵਾਪਸ ਮਿਲਣ ਦੇ ਸੰਕੇਤ ਨਜ਼ਰ ਆ ਰਹੇ ਨੇ। ਸੰਤਾਨ ਦੇ ਭਵਿੱਖ ਦੀ ਚਿੰਤਾ ਅੱਜ ਸਮਾਪਤ ਹੋਵੇਗੀ, ਕਿਉਂਕਿ ਪੰਚਮ ਭਾਵ 'ਚ ਗੁਰੂ ਮਹਾਰਾਜ ਬੈਠੇ ਨੇ। ਅੱਜ ਸ਼ਾਮ ਵੇਲੇ ਕਿਸੇ ਖਾਸ ਪਾਰਟੀ ਵਿੱਚ ਜਾਣ ਦਾ ਮੌਕਾ ਮਿਲੇਗਾ। ਅੱਜ ਦਾ ਉਪਾਅ ਕੀ ਹੈ ਜੀ? ਪਾਣੀ ਵਿੱਚ ਨਮਕ ਪਾ ਕੇ ਘਰ ਦੇ ਵਿੱਚ ਛਿੜਕਾਅ ਕਰੋ। ਲੱਕੀ ਕਲਰ ਇਜ਼ ਕਾਪਰ, ਲੱਕੀ ਨੰਬਰ ਇਜ਼ 7। ਇਹ ਸੀ ਤੁਹਾਡਾ ਅੱਜ ਦਾ ਰਾਸ਼ੀਫਲ। ਗੱਲ ਕਰਦੇ ਗਿਆਨ ਸੂਤਰ ਦੀ। ਛੋਟੇ ਬੱਚੇ ਅਕਸਰ ਜ਼ਿੱਦ ਕਰਦੇ ਨੇ ਬਿਨਾਂ ਕਿਸੇ ਕਾਰਨ ਤੇ। ਮੈਂ ਰੋਟੀ ਨਹੀਂ ਖਾਣੀ, ਮੈਂ ਸਕੂਲ ਨਹੀਂ ਜਾਣਾ, ਮੈਂ ਕਹਿਣਾ ਨਹੀਂ ਮੰਨਦਾ, ਮੈਂ ਚਾਹ ਨਹੀਂ ਪੀਣੀ, ਮੈਂ ਦੁੱਧ ਨਹੀਂ ਪੀਣਾ। ਅਗਰ ਇਸ ਤਰ੍ਹਾਂ ਦੀਆਂ ਸਥਿਤੀਆਂ ਹੈ ਤਾਂ ਕੀ ਕਰਨਾ ਹੈ? 12 ਇੰਚ ਦੀ ਪੀਲੇ ਰੰਗ ਦੀ 3 ਡੋਰੀਆਂ ਲੈਣੀਆਂ ਨੇ। ਇੱਕ ਡੋਰੀ ਭਗਵਾਨ ਵਿਸ਼ਨੂੰ ਦੇ ਚਰਨਾਂ 'ਚ ਅਰਪਿਤ ਕਰ ਦੇਵੋ, ਦੂਜੀ ਡੋਰੀ ਕੇਲੇ ਦੇ ਪੇੜ 'ਚ ਅਰਪਿਤ ਕਰ ਦੇਵੋ, ਤੇ ਤੀਜੀ ਡੋਰੀ ਬੱਚੇ ਦੇ ਗਲੇ ਵਿੱਚ ਜਾਂ ਬਾਂਹ ਤੇ ਬੰਨ ਦੇਵੋ। ਬੱਚਾ ਜ਼ਿੱਦ ਨਹੀਂ ਕਰੇਗਾ। ਇਹ ਪ੍ਰਯੋਗ ਮੰਗਲਵਾਰ ਨੂੰ ਜਾਂ ਪੂਰਨਮਾਸ਼ੀ ਵਾਲੇ ਦਿਨ ਕਰਨਾ ਹੈ। ਇਹ ਸੀ ਗਿਆਨ ਸੂਤਰ ਦੀ ਗੱਲ, ਜਿਹੜੀ ਰੋਜ਼ਾਨਾ ਤੋਂ ਨਵੀਂ ਗੱਲ ਨਾਲ ਹਮੇਸ਼ਾ ਆਉਂਦੇ ਹਾਂ। ਕਿਵੇਂ ਜਾਈਏ ਪ੍ਰਦੇਸ? ਇੱਕ ਮੁੱਠੀ ਉੜਨ ਦੀ ਦਾਲ ਆਪਣੇ ਸਿਰ ਤੋਂ 4 ਵਾਰੀ ਐਂਟੀ ਕਲੋਕਵਾਈਜ਼ ਘੁਮਾ ਕੇ ਗੋਬੇ ਨੂੰ ਖੁਲਾਓ। ਇਹ ਪ੍ਰਯੋਗ 7 ਸ਼ਨੀਵਾਰ ਲਗਾਤਾਰ ਕਰਨਾ ਹੈ। ਤੁਹਾਡੇ ਵਿਦੇਸ਼ ਜਾਣ ਦੀ ਇੱਛਾ ਪੂਰਨ ਹੋਏਗੀ ਤੇ ਪਰੇਸ਼ਾਨੀਆਂ ਤੋਂ ਮੁਕਤੀ ਪ੍ਰਾਪਤ ਹੋਵੇਗੀ। ਬੈਸਟ ਆਫ ਜਰਨੀ। ਮੈਜਿਕ ਨੰਬਰ ਅੱਜ ਦਾ ਹੈ 2468-2458। ਪੂਰਵ ਦਿਸ਼ਾ ਵੱਲ ਚਿਹਰਾ ਕਰਕੇ ਇਸ ਨੰਬਰ ਨੂੰ ਲਿਖਣਾ ਹੈ। ਲਾਲ ਪੈਨ ਦੇ ਨਾਲ ਅੱਜ ਪ੍ਰਾਤਹ ਕਾਲ 9:50 ਤੇ ਚੱਲ ਰਿਹਾ ਸੰਕਟ ਦਾ ਸਮਾਧਾਨ ਹੋਵੇਗਾ ਤੇ ਮਨੋਕਾਮਨਾ ਪੂਰਨ ਹੋਵੇਗੀ। ਗੱਲ ਕਰਦੇ ਹਾਂ ਜਿਹਨਾਂ ਦਾ ਜਨਮ ਦਿਨ ਹੈ। ਜਨਮ ਦਿਨ ਬਹੁਤ ਬਹੁਤ ਮੁਬਾਰਕਬਾਦ। ਆਉਣ ਵਾਲਾ ਸਾਲ ਕੀ ਕਹਿੰਦਾ ਹੈ? ਜੋ ਵਿਵਾਹਿਕ ਨਹੀਂ ਦੇ ਇੱਕ ਅੱਛਾ ਤੁਹਾਨੂੰ ਪ੍ਰਸਤਾਵ ਆ ਸਕਦਾ ਹੈ। ਧਨ ਮਕਾਨ ਵਿੱਚ ਬਾਧਾ, ਇੰਟਰਵਿਊ 'ਚ ਸਫਲਤਾ ਪ੍ਰਾਪਤ ਹੋਵੇਗੀ, ਉੱਚ ਅਧਿਕਾਰੀਆਂ ਤੋਂ ਪਰੇਸ਼ਾਨੀ ਆ ਸਕਦੀ। ਮੰਤਵ ਮਾਰਚ, ਜਨਵਰੀ, ਮਈ, ਜੂਨ, ਅਕਤੂਬਰ ਦੇ ਮਹੀਨੇ ਤੁਹਾਡੇ ਉੱਤਮ ਨੇ। ਜਨਮ ਦਿਨ ਦਾ ਖਾਸ ਉਪਾਅ ਕੀ ਹੈ ਜੀ? ਕਿਸੇ ਵਿਰਧ ਵਿਅਕਤੀ ਨੂੰ, ਜ਼ਰੂਰਤਮੰਦ ਵਿਅਕਤੀ ਨੂੰ ਜਾਂ ਇਸਤਰੀ ਨੂੰ ਸਫੇਦ ਕੱਪੜੇ ਜਾਂ ਦਕਸ਼ਣਾ ਅੱਜ ਦਾਨ ਦੇਵੋ ਤੇ ਆਉਣ ਵਾਲਾ ਸਮੇਂ ਬਾਕੇ ਭਰਾ ਹੋਵੇਗਾ। ਓਮ ਤਤਸਤ। ਇਹ ਸੀ ਤੁਹਾਡਾ ਖਾਸ ਪ੍ਰੋਗਰਾਮ ਅੱਜ ਰਾਸ਼ੀਫਲ। ਕੱਲ ਫਿਰ ਮਿਲਾਂਗੇ ਇੱਕ ਨਵੀਂ ਜਾਣਕਾਰੀ, ਇੱਕ ਨਵੇਂ ਵਿਸ਼ੇ ਨਾਲ, ਇਸ ਵਕਤ ਇਸ ਚੈਨਲ ਤੇ। ਆਚਾਰੇ ਵੀ ਖੁਰਾਨਾ ਦੇਵੋ ਇਜਾਜ਼ਤ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੇ ਕਾਮਨਾ ਕਰਦੇ ਹਾਂ ਕਿ ਤੁਹਾਡਾ ਦਿਨ ਸ਼ੁਭ ਹੋਵੇ, ਮੰਗਲਕਾਰੀ ਹੋਵੇ। ਨਮਸਕਾਰ ਐਂਡ ਗੋਡ ਬਲੈਸ ਯੂ।